ਵੀਲ ਖੋਲ ਕੇ ਹੱਬ ਦੇਖੋ ਕਿੱਦਾਂ ਚੱਲਦਾ। ਚਲਾ ਵਿੱਚ ਬਹਿ ਤੂੰ ਪਰੇ ਹਟਦਾ। ਇਹਦੇ ਚ ਕਾਬਲੇ ਕਿਹੜੇ ਲੱਗੇ ਆ? ਪਰਲਾ ਵੀ ਲੱਗੇ। ਜਾਨੀ ਰਿਮ ਕੱਢੋ ਇਹਦਾ ਟੱਪਣੀ। ਇੱਥੇ ਕੋਈ ਰੌਲਾ ਨਹੀਂਗਾ, ਇਹਦੇ ਟਾਇਰ 'ਚ ਹੀ ਰੌਲਾ ਵਾ। ਰਿਮ ਦਾ ਉਹ ਸੈਂਟਰ ਹੀ ਨਹੀਂ ਹੈਗਾ ਇਹਦਾ। ਜਾਨੀ ਰਿਮ ਕੱਢੋ ਟੈਂਕੀ 'ਚੋਂ ਅਜੋ ਹੁਣ ਦੇਖ ਕਮਾਲ चला आए बिल्कुल सही है। ये बिल्कुल सही है। हुण उन्होंने टाइट करो, मैं तुम दसदा उसका की खुलिया हो, यानी एक दफ़ा गुजारा हो जाएगा, वीआईपी नहीं होएगा। ਇਹ ਜਿਹੜੀ ਜਗ੍ਹਾ ਨਾ, ਹਾਂਜੀ, ਇਹਨੂੰ ਵੀਲ ਨੂੰ ਸਿੱਧਾ ਕਰਦੀ ਆ। ਆਪਣੇ ਰਿਮ 'ਚ ਹੈ ਨਹੀਂ ਗੀ। ਇਹ ਦੇਖੋ ਨਟ ਨਾ ਵੀ ਟਾਈਟ ਕਰੀਏ ਨਾ, ਹਾਂਜੀ, ਇਹ ਵੀਲ ਸਿੱਧਾ ਘੁੰਮੇਗਾ। ਠੀਕ ਹੋ ਗਿਆ, ਸਹੀ ਆ। ਜਿਹੜਾ ਉਹ ਆ ਉਹਦੀ ਇਹ ਜਗ੍ਹਾ ਖੁੱਲੀ ਆ। ਠੀਕ ਹੋ ਗਿਆ, ਵੀਲ ਸਿੱਧਾ ਨਹੀਂ ਹੁੰਦਾ ਆਪਣਾ, ਵੀਲ ਐਵੇਂ ਚੱਲਦਾ ਵਾ। ਇਹਦੇ ਜਿਹੜੇ ਨਟ ਆ ਨਾ, ਉਹ ਸਿਰਫ ਵੀਲ ਨੂੰ ਦਬ ਕੇ ਰੱਖਦੇ ਆ। ਸੈਂਟਰ ਇੱਥੋਂ ਹੁੰਦਾ। ਬਿਲਕੁਲ ਸਮਝ ਆ। ਉਹਦੇ 'ਚ ਕਿੱਡਾ ਵੱਡਾ ਸੈਂਟਰਿੰਗ ਨਹੀਂ ਹੈਗੀ ਇਹਦੇ। ਠੀਕ ਹੋ ਗਿਆ, ਸਹੀ ਆ। ਹੁਣ ਇਹਨੂੰ ਇੱਕ ਦਫਾ ਲਾਇਰ ਰਿਮ ਸਪੈਸ਼ਲ ਇਹਦੇ ਵਿੱਚ ਹੀ ਫਾਲਟ ਹੈ, ਸਾਰੇ ਤਕਰੀਬਨ ਹੁੰਦਾ ਹੈ 90% ਇਦਾਂ, ਲੇਕਿਨ ਉਹ ਕਾਬਲੇ ਲੰਬੇ ਹੁੰਦੇ ਆ, ਉਹ ਕਾਬਲੇ ਸੈਂਟਰ ਕਰ ਦਿੰਦੇ ਆ। ਹੁਣ ਇਹਦਾ ਹੱਲ ਜਿਹੜਾ ਹੈ ਰਿਮ ਚੇਂਜ ਕਰਨਾ ਨਹੀਂ ਹੈ, ਬੁਸ਼ ਲਵਾਉਣਾ ਹੈ। ਜੇ ਜੈਨੂਇਨ ਦੇਖੀਏ ਤਾਂ ਰਿਮ ਚੇਂਜ ਹੁੰਦੇ ਆ, ਸਹੀ ਆ। ਨਾ ਹੋਣ ਤੇ ਅਸੀਂ ਕੋਈ ਮਸਲਾ ਨਹੀਂ, ਇਹਦੇ ਵਿੱਚ ਬੁਸ਼ ਲੱਗ ਜਾਏਗਾ ਇਸ ਸਾਈਜ਼ ਦਾ, ਬਸ ਚੁੱਪ ਕਰ ਕਰ ਮਸਲਾ ਹੱਲ ਹੋ ਜਾਏਗਾ। ਨਹੀਂ ਅੱਜ ਹਾਂ ਚਲੋ ਦੀ ਬੇਟੀ ਬਹੁਤ ਹਾਂ, ਜਿੱਥੇ ਵੀ ਵੀਲ ਖੁੱਲੇਗਾ ਬਰਬਾਦ ਹੋ ਜਾਏਗਾ। ਹੁਣ ਏਦਾਂ ਜੇ ਅਸੀਂ ਸਿੱਧਾ ਕਰ ਦਈਏ ਨਾ, ਜਿਹੜਾ ਵੀਲ ਜਿੱਥੇ ਖੁੱਲੂਗਾ ਨਾ ਕੋਈ, ਉੱਥੇ ਰੋਲੇ ਚੱਲ। ਜਿਹੜੇ ਇਦਾਂ ਹੁੰਦੇ ਨਾ ਵੀਲ, ਉਹਨਾਂ ਦੇ ਕਾਬਲੇ ਮੋਟੇ ਲੰਬੇ ਲੰਬੇ ਹੁੰਦੇ, ਉਹ ਕਾਬਲੇ ਵਿੱਚ ਪੂਰੇ ਜਾਂਦੇ ਆ, ਗਰੰਡੀਆਂ ਸ਼ਰੰਡੀਆਂ ਰਿਮਾਂ ਦੇ ਵਿੱਚ, ਉਹ ਸਿੱਧੇ ਕਰਦੇ ਆ। ਬਹੁਤਾ ਇੱਕ ਕਾਬਲਾ ਖੋਲ ਕੇ ਦੇਖੀ, ਬਹੁਤ ਦੀ ਗੱਡੀ ਆ ਕਾਬਲਾ ਖੋਲ ਕੇ ਨਾ ਨੱਟ ਬਸ ਉਹ ਦੇਖ ਲਈ ਤੇ ਇਹਦਾ ਨੱਟ ਖੋਲ ਕੇ ਦੇਖ। ਹੁਣ ਤੁਹਾਡਾ ਕਹਿਣ ਦਾ ਮਕਸਦ ਕੀ ਹੈ ਵੀ ਇਹ ਰਿਮ ਚੇਂਜ ਕਰਵਾਈਏ ਉਹਨਾਂ ਕੋਲੋਂ, ਜਾਂ ਇਹਨਾਂ ਨੂੰ ਬੁਸ਼ ਲਵਾਈਏ? ਜਿਹੜਾ ਹੱਥ ਨਹੀਂ ਖਾ ਸਕਦਾ ਤੁਸੀਂ ਕਰੋ, ਬੁਸ਼ਾਂ ਨਾਲ ਜਾਨੀਅਨ ਹੋ ਜਾਣਾ, ਇਹ ਮਸਲਾ ਖਤਮ ਹੋ ਜਾਣਾ ਜਿਹੜਾ ਦੁੱਖ ਆਇਆ। ਫਿਰ ਅਗਰ ਵੀਲ ਖੋਲਦੇ ਫਿੱਟ ਕਰਦੇ ਦੁਬਾਰਾ ਇਦਾਂ ਹੀ ਜਾਨੀਅਨ ਦੀ ਤਰ੍ਹਾਂ। ਠੀਕ ਹੋ ਜਿਹੜਾ ਜਿੱਦਾਂ ਜਨਮ ਰਿਮ ਇਹਦਾ ਬਾਕੀ ਜਿਹੜਾ ਹੈ ਨਾ, ਚਲੋ ਖੋਲੋ ਵੀ ਬਾਕੀ ਇਹਦਾ ਬੋਰਡ ਖੋਲੋ, ਟੈਪਟ ਕਵਰ ਖੋਲੋ। चलो एक मिनट, ये हमने 4 बनवाए हैं, ये रिम को सेंटर किया है, जिसको रिम सेंटरिंग बोलते हैं। ये इधर एक लगा दिया, ये 3 अभी वो दूसरे टायरों को लगाएंगे। ये भी गाड़ी चल नहीं रही थी। चलो ये बताओ
ਹੁਣ ਦਿਖਾਉਣਾ ਆ ਤੁਹਾਨੂੰ ਅਜੀ ਇੱਕ ਮਿੰਟ बराबर तुम आगे देखना। हाँ देख लो तसल्ली कर लो देख लो ਹੁਣ ਤਾਂ ਬਿਲਕੁਲ ਹੋ ਹੀ ਨਹੀਂ ਸਕਦਾ ਕੋਈ ਕਿਤਾਬ ਲਿਖਦੀ ਨਹੀਂ ਯਾਰ ਤਾਂ ਹੁਣ ਕੋਈ ਕਿਤਾਬ ਨਹੀਂ ਲਿਖਦੀ ਇਹਨੂੰ ਵੀ ਉਦਾਂ ਕਰੇ ਨਾ ਹੁਣ ਸਹੀ ਹੋ ਜਾਏਗੀ ਕੋਈ ਮਸਲਾ ਨਹੀਂ ਹੁਣ ਕੋਈ ਕਿਤਾਬ ਨੇ ਜਿਹੜੀ ਇਹ ਲਿਖਿਆ ਵੀ ਇਹ ਵਿੰਗਾ ਚੱਲੇਗਾ पहले बुश फंसा के ना पहले चेक करना फिर जो कैट है तो फिर टूल ला देना क्योंकि साइज बिल्कुल वही रखे उस तो भी थोड़ा जिहा खुला है ए देख ना हाथ नाल गया है ये तो सही है आगे मैं क्या बस चल के बाद दे चलो ला गया अरे थोड़ी देर ये सही है प्रेस रख प्रेस कर मैं क्या निकले ना चल लाओ जी कसो जी उस्ताद जी दूसरा टोकरा दूसरा इधर ठोक हाँ ये पूरा पीछे पूरे पूरे नहीं अगले के ठीक है मैं खा
ਹਾਂ चलने लगे ਹੈ खुद ही चलने लगे ਅੱਛਾ ਚਲੋ ਅਮਰ ਇੱਧਰ ਖੜਾ ਹੋ ਕੇ ਵੀਡੀਓ ਬਣਾ ਹਾਂ ਕੋਈ ਪਰਸੋਂ ਮਿਲੇਗੀ ਬੜੀਆ ਉਹ ਫਿਰ ਫੋਨ ਤੇ ਇੱਕ ਦੂਜੇ ਨਾਲ ਰਾਬਤੇ 2-3 ਦਿਨ ਲੱਗ भाई चाय पी